लोवी पंजाबियो हिंदुस्तानियो ते विदेशां च रहिंदे मेरे भैणो ते भाईओ, अज थोनू उस बंदे नाल मिला रहे हैं। ते बंदा बैठा भी किथे है? अज तुंग हवेली गहौर दे विच असी बिलकुल रिलैक्स मूड च बैठे हैं। अज सारी गर्मी थोनू सारा विरासत दिखाउंदे। साडे कोले कुड़ी आई सीगी सोनिया मान, फिल्म जिहड़ी एक्टर अज कई फिल्मां देखियां ने ते हाणी हुणी कई ने। ਉਹ ਤੁਹਾਨੂੰ ਮੈਂ ਜਗਦੀਪ ਜੀ ਨੇ ਫਿਲਮ ਬਣਾਈ ਆ, ਉਹ ਸਾਰਾ ਇਹਨਾਂ ਨੇ ਸ਼ੂਟ ਕੀਤਾ ਅਤੇ ਅੱਜ ਇਹ ਤੁਹਾਨੂੰ ਮੈਂ ਮਿਲਾਉਣ ਲੱਗਿਆ ਮੈਂ। ਜਿਹੜੇ ਪ੍ਰੈਸ ਰਿਪੋਰਟਰ ਨੇ ਜਗਦੀਪ ਸੰਧੂ ਜੀ, ਇਹ ਇੱਕ ਐਡੀ ਇੱਕ ਸ਼ਖਸੀਅਤ ਨੇ ਮੇਰੇ ਮਨ ਦੇ ਵਿੱਚ ਵਸੇ ਹੋਏ ਬੰਦੇ ਨੇ। ਇਹਨਾਂ ਨੇ ਜਦੋਂ ਰਾਮ ਰਹੀਮ ਦੀ ਉੱਥੇ ਕੀਤੀ ਸੀਗੀ, ਮੈਂ ਤਾਂ ਕਹਿ ਕੇ ਹੀ ਹਟੂਗਾ, ਇਹਨਾਂ ਨੇ ਰਾਮ ਰਹੀਮ ਦੀ ਉਹ ਜਖੜਾ ਪੱਟੀ ਸੀਗੀ ਪੰਚਕੂਲੇ ਦੇ ਵਿੱਚ। ਔਰ ਇਹ ਹੈਗਾ ਜਗਦੀਪ ਸੰਧੂ, ਔਰ ਇੱਕ ਸੀਗੇ ਜਗਦੀਪ ਉਹ ਜੱਜ ਜਿਨ੍ਹਾਂ ਨੇ ਉਹਨੂੰ ਉੱਥੇ ਸਿਰੇ ਤੱਕ ਪਜਾਇਆ। ਅਤੇ ਆ ਤੁਹਾਨੂੰ ਮੈਂ ਹੁਣ ਜਗਦੀਪ ਸੰਧੂ ਬੜੇ ਸਮਾਰਟ ਦੇ ਬੰਦੇ ਨੇ ਸ਼ਕਲ ਦਿਖਾਓ ਬਾਬੇ ਉਹ ਹੱਥਾਂ ਦਾ ਆਹ ਨਾ ਨਾ ਇੱਦਾਂ ਨਹੀਂ ਜੇ ਨੋ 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 ਸੰਧੂ ਸਾਹਿਬ ਆ ਯੈਸ ਦੇਖੋ ਕਿੰਨੇ ਸਮਾਰਟ ਨੇ ਇਹ ਨਾ ਜਦੋਂ ਰਿਪੋਰਟਿੰਗ ਕਰਦੇ ਨੇ ਤਾਂ ਬੜੇ ਗਰਮੀ ਗਰਮੀ ਹੋ ਜਾਂਦੇ। ਅੱਜ ਵੀ ਬੜੇ ਗਰਮੀ ਗੁਰਮੀ ਹੋਏ ਸੀਗੇ, ਹੁਣ ਅਸੀਂ ਬੜੇ ਰਿਲੈਕਸ ਆ। ਮੁੰਡਾ ਇੱਕ ਜੈਂਕੀ ਫਲੈਂਕੀ ਬੈਠਾ ਪੰਚਕੂਲੇ ਦਾ, ਆ ਜਾ ਕੰਮ ਟੂ ਕੀ ਕਹਿੰਦੇ ਪੁਆਇੰਟ ਨਾਓ। ਅਤੇ ਆਹ ਬੱਚਾ ਸਾਡਾ ਇਹ ਕਹਿੰਦਾ ਹੁਣ ਪੰਚਕੂਲੇ ਜਾਣਾ, ਅਤੇ ਮੈਂ ਕਿਹਾ ਤੈਨੂੰ ਤੋਰਦੇ ਆ ਪੰਚਕੂਲੇ, ਕਿਉਂਕਿ ਸਕੰਜਮੀ ਸਕੁੰਜਮੀ ਪੀਣ ਦਾ ਦੌਰ ਆ ਅਤੇ ਅਸੀਂ ਸਕੰਜਮੀ ਪੀ ਕੇ ਤੋਰਾਂਗੇ। ਆ ਬਾਬਾ ਜੀ ਨਾਲ ਪਹਿਲੋਂ ਬਾਅਦ 'ਚ ਮਿਲਾਉਂਦੇ ਹੈ ਤਾਂ ਸਾਡੇ ਭਾਈ ਸਾਹਿਬ ਨੇ ਆਗਿਆਪਾਲ ਸਿੰਘ ਜੀ, ਇਹਨਾਂ ਨੂੰ ਹਰਮੋਨੀਅਮ ਮਾਊਥ ਹੋਰਨ ਬਾਂਸਰੀ ਵਜਾਉਣ ਦਾ ਬਹੁਤ ਜ਼ਿਆਦਾ ਹੀ ਸ਼ੌਂਕ ਨਹੀਂ, ਆਰਟਿਸਟ ਨੇ ਦਿਲੋਂ ਹੀ ਵਜਾਉਂਦੇ ਆ। ਤੁਹਾਨੂੰ ਵੀ ਜਦੋਂ ਤੁਸੀਂ ਕਹਿੰਦੇ ਨਾ ਬਾਂਸਰੀ ਵਜਾਈ ਜਾਓ ਸਰਦਾਰ ਜੀ ਸਾਨੂੰ ਇਹ ਹੀ ਸੁਣਾਈ ਜਾਓ, ਅਤੇ ਅਸੀਂ ਤੁਹਾਨੂੰ ਪੁੱਛ ਪੁੱਛ ਕੇ ਜਦੋਂ ਤੁਹਾਡੀ ਫਰਮਾਇਸ਼ ਹੋਊ ਉਦੋਂ ਸੁਣਾਵਾਂਗੇ। ਆ ਸਰਦਾਰ ਅਵਤਾਰ ਸਿੰਘ ਤੁੰਗ 'ਤੇ ਆ ਸਾਡਾ ਇੱਕ ਪੁੱਤ ਬੈਠਾ ਰਘੂ ਰਾਜ, ਅਤੇ ਦੇਖੋ ਇੱਧਰ ਮੈਂ ਤੁਹਾਨੂੰ ਘੁਮਾ ਕੇ ਫੇਰ ਲੈ ਕੇ ਆਉਣਾ। ਅੱਜ ਅਸੀਂ ਨਾ ਬੜੇ ਹੀ ਸੰਡੇ ਇੰਜੋਏ ਕਰ ਰਹੇ ਹਾਂ। ਦੇਖੋ ਸਾਡਾ ਗੁਰਨੂਰ ਅਤੇ ਆ ਸਾਡਾ ਧਰਮਵੀਰ ਗੁਰਨੂਰ ਤੁੰਗ, ਇਹ ਸਾਡੇ ਵੀਰ ਜੀ ਦਾ ਵੱਡੇ ਵੀਰ ਜੀ ਦਾ ਜਿਹੜੇ ਸਾਹਿਬਾਂ ਨੇ ਰਹਿੰਦੇ ਉਹਨਾਂ ਦਾ ਕਾਕਾ, ਕਾਕਾ ਕੀ ਹੈ ਸਾਡਾ ਹੀ ਪੁੱਤ ਹੈ ਧਰਮਵੀਰ, ਅਤੇ ਇਹ ਦੋਨੇ ਦੇਖੋ ਸ਼ਕਲਾਂ ਵੀ ਕੋਈ ਅਸੀਂ ਨਹੀਂ, ਇਹਨਾਂ 'ਚ ਸਾਡੇ ਬੱਚੇ ਆਪਣੇ ਹੀ ਨੇ। ਅਤੇ ਹੁਣ ਇਹ ਪਹਿਲਾਂ ਤਾਂ ਮੈਂ ਤੁਹਾਡੇ ਮੂੰਹੋਂ ਸੁਣਨਾ ਚਾਹੂੰਗਾ ਤੁਹਾਨੂੰ, ਤੁਸੀਂ ਬਹੁਤ ਇੰਟਰਵਿਊਆਂ ਕਰਦੇ ਹੋ ਲੋਕਾਂ ਦੀਆਂ, ਇੱਥੇ ਆਓ ਨਾ ਪਹਿਲਾਂ ਮੇਰੇ ਕੋਲ, ਮੈਂ ਇੰਟਰਵਿਊ ਲੈ ਰਿਹਾ। ਮੇਰਾ ਵੀ ਪ੍ਰੈਸ ਚੈਨਲ ਆ ਅਤੇ ਯੂਟਿਊਬ ਚੈਨਲ ਆ ਯਾਰ ਬਿੱਟੂ ਘੁਮਾਣ ਮੇਰਾ। ਤੁਸੀਂ ਕਹਿੰਦੇ ਸੀ ਇੱਥੇ ਅੱਜ ਵਾਹਵਾ ਨਹੀਂ ਹੋਈ, ਅੱਜ ਵਾਹਵਾ ਨਹੀਂ। ਆਗਿਆਪਾਲ ਜੀ ਤਾਂ ਹਜੇ ਬਾਅਦ 'ਚ ਹੀ ਆਉਣਗੇ, ਆਗਿਆਪਾਲ ਜੀ ਦਾ ਟਾਈਮ ਨਹੀਂ। ਜਗਦੀਪ ਸੰਧੂ ਜੀ, ਤੁਸੀਂ ਕੀ ਕਹਿਣਾ ਚਾਹੋਗੇ ਸਾਰਿਆਂ ਨੂੰ? ਤੁਸੀਂ ਦੇਖੋ ਕਿੰਨੀਆਂ ਕਿੰਨੀਆਂ ਖਬਰਾਂ, ਕਿੱਡੇ ਕਿੱਡੇ ਜੋਖਮ ਚੱਕ ਕੇ ਸਾਡੇ ਤੱਕ ਖਬਰਾਂ ਪਹੁੰਚਾਉਂਦੇ ਹੋ। ਅਸੀਂ ਤਾਂ ਸਾਡਾ ਤਾਂ ਅੱਜ ਨਾ ਜੀ ਕਹਿੰਦੇ ਬੇੜਾ ਹੀ ਉਹ ਸੁਹਾਵਣਾ ਹੋ ਗਿਆ ਵੀ ਜਗਦੀਪ ਸੰਧੂ ਉਹ ਜੀ ਨਿਊਜ਼ ਦਾ ਪ੍ਰੈਸ ਰਿਪੋਰਟਰ ਸਾਡੇ ਵਿਹੜੇ 'ਚ ਆਇਆ। ਤੁਸੀਂ ਕੀ ਕਹਿਣਾ ਚਾਹੋਗੇ ਦੱਸੋ। ਮੈਂ ਨਾ ਥੋੜ੍ਹਾ ਜਿਹਾ ਜ਼ੂਮ ਵੀ ਕਰਨਾ ਆਉਂਦਾ ਮੈਨੂੰ, ਹੁਣ ਮੈਂ ਜ਼ੂਮ ਕਰ ਲਿਆ। ਲਓ ਆਹਾ ਬੋਲੋ ਜੀ। ਬਿੱਟੂ ਜੀ, ਵੀ ਆਰ ਆਨਰਡ ਟੂ ਬੀ ਹੇਅਰ, ਔਰ ਇੰਨਾ ਮਜ਼ਾ ਕਦੀ ਨਹੀਂ ਆਇਆ ਜ਼ਿੰਦਗੀ 'ਚ। ਲੱਖਾਂ ਸਟੋਰੀਆਂ ਕੀਤੀਆਂ ਹੋਣਗੀਆਂ, ਹਜ਼ਾਰਾਂ ਕੀਤੀਆਂ ਹੋਣਗੀਆਂ, ਬਟ ਆਹ ਜਿਹੜਾ ਪਰਿਵਾਰ ਵਾਲਾ ਮਾਹੌਲ ਹੈ ਨਾ, ਦਿਸ ਇਜ਼ ਦ ਬੈਸਟ। ਹੁਣ ਓਵਰ ਟੂ ਆ ਗਿਆ ਪਰ ਭਾਜੀ, ਲੈਟ ਹਿਮ ਡੂ ਸਮਥਿੰਗ। ਜਗਦੀਪ ਸੰਧੂ ਨੇ ਵੀ ਮਿੱਤਰੋ ਗੱਲ ਸੁਣੋ, ਗੱਲ ਅਧੂਰੀ ਨਹੀਂ ਛੱਡਣੀ ਚਾਹੀਦੀ। ਯੋਗਰਾਜ ਜੀ ਨੂੰ ਫੋਨ ਰਲਾ ਲਿਆ ਸੀ, ਯੋਗਰਾਜ ਇੰਨਾ ਕੁ ਘੈਂਟ ਬੰਦਾ, ਮੈਂ ਤਾਂ ਫਿਲਮਾਂ ਤੋਂ ਡਰਦਾ ਹੀ ਰਹਿੰਦਾ ਸੀ ਵੀ ਕੁੱਟੂਗਾ ਅਸੀਂ, ਬੜਾ ਹੀ ਪਿਆਰਾ ਬੰਦਾ ਵਾ। ਅਗਲੇ ਹਫ਼ਤੇ ਜਗਦੀਪ ਸੰਧੂ ਵਿਦ ਯੋਗਰਾਜ ਤੁਹਾਡੇ ਨਾਲ ਫਿਰ ਇੰਟਰਵਿਊ ਹੋਊਗੀ। ਹੁਣ ਨਾ ਅਸੀਂ ਸਰਦਾਰ ਜੀ 'ਤੇ ਆ ਜਾਂਦੇ ਹਾਂ। ਇਹ ਸਰਦਾਰ ਜੀ ਕਹਿੰਦੇ ਸੀ ਵੀਡੀਓ ਨਹੀਂ ਬਣਾਉਣੀ, ਵੀਡੀਓ ਬਣੀ ਇਹਨਾਂ ਲਈ ਹੋਈ ਆ। ਤਾਂ ਲਓ ਸਰਦਾਰ ਜੀ, ਆਗਿਆਪਾਲ ਸਿੰਘ ਜੀ ਲਓ। ਪੰਜਾਬੀ ਪੰਜਾਬੀਅਤ ਦੀ ਗੱਲ ਹੋਈ ਹੈ, ਔਰ ਇੰਨਾ ਇਹਨਾਂ ਨੇ ਪੰਜਾਬ ਦੀ ਵਿਰਾਸਤ ਨੂੰ ਸੰਭਾਲ ਕੇ ਰੱਖਿਆ ਸਰਦਾਰ ਅਵਤਾਰ ਸਿੰਘ ਅਤੇ ਉਹਨਾਂ ਦੇ ਪਰਿਵਾਰ ਨੇ। ਅਤੇ ਇਸੇ ਵਿਰਾਸਤ ਦੇ ਵਿੱਚ ਸ਼ਿਵ ਬਟਾਲਵੀ ਦੀ ਮੈਂ ਇੱਕ ਰਚਨਾ ਸੁਣਾਉਣਾ। ਔਰ ਬਟਾਲਵੀ ਸਾਹਿਬ ਦੀ ਜੁਲਾਈ 23 ਨੂੰ, 23 ਜੁਲਾਈ ਨੂੰ, 23 ਜੁਲਾਈ ਨੂੰ ਉਹਨਾਂ ਦੀ ਬਰਥ ਐਨਵਰਸਰੀ ਹੈ। ਅੱਜ ਅਸੀਂ ਉਹੀ ਮਨਾ ਰਹੇ ਹਾਂ। ਮੈਂ ਰਿਕੁਐਸਟ ਕਰਾਂਗਾ ਸਾਰਿਆਂ ਨੂੰ ਪਿੰਡ ਡ੍ਰੌਪ ਸਾਇਲੈਂਸ,
शिव बटालवी की रचना एक कुड़ी जिहदा नाम मोहब्बत बिलकुल नजारा ही आ गया यार नजारा ही
ਪਟਾਲ ਦੀ ਪੂਰਾ ਗੰਦਾ ਵਾਲੀ ਹੈ ਸ਼ਿਵ ਕੁਮਾਰ ਬਟਾਲਵੀ ਦੇਖ ਲਓ ਵੀ ਆਪਣੇ ਵਰਗਾ ਬੰਦਾ ਸੀ ਉਹਨੇ ਦਾਰੂ ਦੂਰੂ ਪੀਣ ਦਾ ਪਾਲਾ ਆਤੀ ਸੀ ਡੁੱਬਿਆ ਦਾਰੂ ਜੀ ਬਾਅਦ ਚ ਡੁੱਬਿਆ ਬਹੁਤ ਜ਼ਿਆਦਾ ਉਹ ਦਾਰੂ ਦੂਰੂ ਪੀ ਕੇ ਤੇ ਪਹੁੰਚਿਆ ਤੇ ਪ੍ਰੋਗਰਾਮ ਸਾਡਾ ਖਤਮ ਹੋ ਗਿਆ ਸੀ ਬਿਲਕੁਲ ਹਾਂਜੀ ਯਾਦ ਪ੍ਰੋਗਰਾਮ ਹਾਂਜੀ ਪ੍ਰੋਗਰਾਮ ਖਤਮ ਹੋ ਚੁੱਕਿਆ ਸੀ ਤੇ ਉਸ ਤੋਂ ਬਾਅਦ ਉਹਨੂੰ ਕਿਹਾ ਵੀ ਸਾਹ ਬੇਬੂ ਤੂੰ ਆਉਣਾ ਆ ਕੋਈ ਏਦਾਂ ਦਾ ਸ਼ਬਦ ਉਹਨਾਂ ਨੂੰ ਕਿਹਾ ਤੇ ਉਹਨੇ ਫਿਰ ਵੀ ਗੁੱਸਾ ਨਹੀਂ ਕੀਤਾ ਉਹਨਾਂ ਦਾ ਮੇਰਾ ਕੈਮਰਾ ਨਾ ਸੋਰੀ ਫੋਰ ਡਿਸਟਰਬੈਂਸ ਥੋਡੀਆਂ ਦੋਨੇ ਬੰਦਿਆਂ ਦੀ ਹਰਕਤਾਂ ਨੋਟ ਕਰ ਚੁੱਕੇ ਆ ਕੁੜੀ ਥੋਡੀ ਵੀ ਗੁੰਮ ਆ ਤੇ ਥੋਡੀ ਵੀ ਐਂ ਜਿਹੜੀਆਂ ਕਰਦੇ ਹੋ ਇਹ ਯੂਟਿਊਬ ਤੇ ਚੜੂਗੀ ਭੈਣ ਜੀ ਨੂੰ ਤਾਂ ਭੇਜੂਗਾ ਸੈਂਡ ਕਰੂੰਗਾ ਤੁਸੀਂ ਵੀ ਕਰਦੇ ਸੀ ਗੁੰਮ ਹੈ ਇਹਨਾਂ ਨੂੰ ਜ਼ਿਆਦਾ ਹੀ ਸੰਤਾਪ ਹੋਇਆ ਸੀ ਆਗਿਆ ਪਾਲ ਜੀ ਨੂੰ ਗੁੰਮ ਹੈ ਇੱਕ ਸ਼ਿਵ ਕੁਮਾਰ ਬਟਾਲਵੀ ਦੀ ਗੁੰਮੀ ਸੀ ਯਾਰ ਗੱਲ ਸੁਣੋ ਇੱਕ ਸ਼ਿਵ ਕੁਮਾਰ ਬਟਾਲਵੀ ਦੀ ਗੁੰਮੀ ਥੋਡੀਆਂ ਦੋ ਤਿੰਨ ਕੁੜੀਆਂ ਗੁੰਮ ਨੇ ਚੌਥੀ ਮੇਰੀ ਵੀ ਗੁੰਮ ਆ ਸਾਲਾ ਜਨਾਨੀ ਮੇਰੀ ਏ ਰਵਿੰਦਰ ਕੌਰ ਘਮਾਣ ਤੇਰੇ ਆਦਮੀ ਦੀ ਵੀ ਗੁੰਮ ਆ ਚੌਥੀ ਜਨਾਨੀ ਸਾਨੂੰ ਵੀ ਗੁੰਮ ਹੈ ਕਿੱਥੇ ਆ ਗੁੰਮ ਮੈਨੂੰ ਲੱਗਦਾ ਠਹਿਰੋ ਆ ਪ੍ਰੈਸ ਰਿਪੋਰਟਰ ਵਾਲੇ ਤੁਹਾਡੀ ਵੀ ਗੁੰਮ ਆ ਇਹਦੀ ਵੀ ਗੁੰਮ ਆ ਤੂੰ ਤਾਂ ਹਜੇ ਲੱਭ ਲਈ ਕਿਹੜੀ ਗੁੰਮ ਆ ਤੇਰੀ ਇਹਦੀ ਤੇਰੀ ਗੁੰਮ ਆ ਦੰਦ ਕੱਢਦਾ ਓਏ ਧਰਮਵੀਰ ਤੂੰ ਦੱਸ ਗੁੰਮ ਆ ਕਿ ਨਹੀਂ ਹੈਗੀ ਤਾਂ ਸਾਡੇ ਕੋਲੇ ਵੀ ਆ ਸਾਡੀਆਂ ਜਿਉਂਦੀਆਂ ਲੇਕਿਨ ਇੱਕ ਇੱਕ ਤਾਂ ਗੁੰਮ ਆ ਵੀਰ ਜੀ ਨਾ ਜਿਹੜੇ ਬੈਠੇ ਰਹੇ ਆ ਤੁੰਗ ਹਵੇਲੀ ਵਾਲੇ ਇਹ ਨਾ ਠਹਿਰੋ ਤੁਹਾਨੂੰ ਮੈਂ ਜਿਹੜੀਆਂ ਪੱਗਾਂ ਪੁੱਗਾਂ ਜਿਹੜੀਆਂ ਟੂਟੀਆਂ ਬੰਨਦੇ ਨੇ ਨਾ ਇਹ ਬਈ ਇਹ ਬਹੁਤ ਵਧੀਆ ਬੰਦੇ ਨੇ ਤੇ ਸਾਡੇ ਜਿੰਨੇ ਵੀ ਰਿਸ਼ਤੇਦਾਰ ਨੇ ਤੁਹਾਨੂੰ ਮਾਣ ਹੋਣਾ ਚਾਹੀਦਾ ਵੀ ਸਾਡਾ ਸਾਰਾ ਕੁਛ ਗੁੰਮ ਆ ਪ੍ਰਕਾਸ਼ ਹੋਟਲ ਸੀਗਾ ਘੰਟਾ ਘਰ ਅਸੀਂ ਵੀ ਬੜੀਆਂ ਨੂੰ ਸਕੰਜਵੀਆਂ ਪੜਾਈਆਂ ਹੋਈਆਂ ਨੇ ਤੇ ਇੰਜੋਏ ਕਰਿਆ ਕਰੋ ਹੱਸਦੇ ਖੇਲਦੇ ਰਹੋ ਜਿਹੜਾ ਜਨਾਨੀ ਤੋਂ ਡਰ ਗਿਆ ਉਹ ਮਰ ਗਿਆ ਤੇ ਭਾਈ ਸਾਹਿਬ ਆਗਿਆ ਪਾਲ ਜੀ ਜਿਹੜੀ ਗੁੰਮ ਆ ਵਰੀ ਨਾ ਕਰੋ ਲੱਭ ਲਵਾ ਕੇ ਆ ਲੋ ਟੀ ਐਸ ਹਾਂ